ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ। ਤੁਸੀਂ ਆਵਾਜ਼ ਤਾਂ ਸੁਣੀ ਲਈ ਹੋਣੀ ਆ ਮਸ਼ੀਨ ਦੀ ਡਗ ਡਗ ਕਰਦੀ ਦੀ। ਇਹਦੇ ਵਿੱਚ ਜੇ ਰਿਪੇਅਰ ਕਰਨੀ ਇਹਦੇ ਵਿੱਚ ਜਿਹੜਾ ਸਮਾਨ ਆਇਆ ਵਾ ਟੱਬ ਬੈਲੈਂਸਰ ਵਾ, ਟੱਬ ਕਵਰ ਵਾ, ਬੇਸ ਪਲੇਟ ਵਾ, ਉਹ ਆਪਾਂ ਇਕੱਲਾ ਇਕੱਲਾ ਸਮਾਨ ਚੈੱਕ ਕਰਦੇ ਹਾਂ, ਬਦਲਾਂਗੇ। ਉਸ ਤੋਂ ਬਾਅਦ ਦੇ ਵਿੱਚ ਮਸ਼ੀਨ ਔਨ ਕਰਕੇ ਚਲਾ ਕੇ ਚੈੱਕ ਕਰਾਂਗੇ। ਵੀਡੀਓ ਪੂਰੀ ਦੇਖਿਓ, ਧੰਨਵਾਦ। प्रोफेशनल तरीके ਨਾਲ ਬਣਾਉਣਾ ਜਿਹੜਾ ਉਹ ਹੈ ਨਹੀਂ ਕੋਈ ਹੈ ਨਹੀਂ thì ra ra nó đi quần mình nó đi ra chơi Okay.
ਹਾਂਜੀ ਉਹ ਬਰਿਆ ਦਾ ਨਾ